रोजाना लोकनाथ का स्पैशल प्रोग्राम प्राइम मुद्दा देख रहे हो तुसी ते मैं हाँ इमरान खान लैके हाजिर हाँ पंजाब दियां वड्डियां ते सियासत नाल जुड़ियां अहम खबरां। असी अज गलबात करांगे इस प्राइम मुद्दे दे विच कि आखिर कांग्रेस दे विच दिनों दिन कलेश वध रहा। कांग्रेस दे वल्लों एक दलित खेड खेडिया गया, चरणजीत सिंह चन्नी नूं मुख्यमंत्री का चेहरा ऐलान दिता गया। ते नाल इस दे विच गलबात करांगे कि कांग्रेस दे विच नवजोत सिंह सिद्धू सुनील जाखड़ कैप्टन अमरिंदर सिंह नूं हाईकमान दे वल्लों साइडलाइन किया जा रहा। इस दे पिछे मंशा की आ, कारण की आ कि साइडलाइन करन तो बाद चरणजीत सिंह चन्नी नूं मुख्यमंत्री का चेहरा ऐलान तो बाद कांग्रेस की डुबदी वेड़ी पार लगेगी। अज असी इस प्रोग्राम दे विच गलबात करांगे कि किहड़ा अजिहा चेहरा हो सकता सी कि जिहड़ा एक कांग्रेस की डुबदी वेड़ी नूं पार लंघा सकता सी। ते सारे प्रोग्राम दे विच गलबात करन दे लई मेरे नाल मौजूद ने प्रोफेसर मनजीत सिंह अणखी जी, सियासी माहर ने जो सब तो पहला स्वागत करदे। अणखी साहब स्वागत है जी। बहुत बहुत शुक्रिया इमरान जी। अणखी साहब लंबे समय तो देखते आ रहे हैं कांग्रेस दे विच जो कुछ चल रहा, पहला कैप्टन अमरिंदर सिंह सी ते उस तो बाद नवजोत सिंह सिद्धू भी ने, चरणजीत सिंह चन्नी भी ने, दो तरफा जिहड़े ने वोटां हुंदियां ने शहरी ते पेंडू खेत्र, ते दोवें खेत्रां दे विच किहड़ा अजिहा चेहरा आ सरप्रवानित चेहरा किहड़ा आ जिहड़ा जिसनूं लोक पसंद करदे ने, यानी कि सारे वर्गां दे विच जो विचरदा होवे सारे वर्गां दे लोक जिसनूं पसंद करदे ने अजिहा किहड़ा चेहरा तुसीं मानदे हो? देखो इमरान जी, जदों पंजाब कांग्रेस दे कैप्टन अमरिंदर सिंह दी 2017 दी असीं गल करिए तां उस वक्त दा 10 साल 2007 तों लै के ते 2017 तक श्रोमणी अकाली दल ते भाजपा दी सरकार पंजाब दे विच सी। तां उस वक्त कांग्रेस हाईकमान वल्लों कैप्टन अमरिंदर सिंह उहनां नूं चेहरा बना के पेश कीता गया। ते इमरान जी, सब तों वड्डी गल इह सी कि कैप्टन अमरिंदर सिंह जिहड़ा सी पेंडू ते शहरी खेत्रां दे विच एक सरप्रमाणित चेहरा सी कि जिसनूं सारे, चाहे वह हिंदू वर्ग होवे चाहे सिख वर्ग होवे, हर व्यक्ति उसनूं पसंद करता सी। ते शायद इहो ही कारण आ कि उस वक्त कैप्टन अमरिंदर सिंह दे मूंह वोटां पईआं ते उहनां वोटां दे सिते 2017 दे विच जिहड़ी सरकार आ कांग्रेस दे विच बणदी है। तां उस वक्त नारा वी इहो सी कि कैप्टन, जिस तरीके नाल कैप्टन कैप्टन दा चाहुंदी ही सरकार पंजाब सर, इहो जिहे नारे चलदे रहे। ਤਾਂ ਸਿਰਫ ਤੇ ਸਿਰਫ ਉਸਦਾ ਕਾਰਨ ਇਹੋ ਸੀ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਉਸ ਸਮੇਂ 10 ਸਾਲ ਸੱਤਾ ਤੋਂ ਬਾਹਰ ਰਹੇ ਸਨ, ਪਰ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਹਿਚਾਣ ਆ ਉਹ ਇੱਕ ਸਰਪ੍ਰਵਾਨਿਤ ਨੇਤਾ ਦੀ ਸੀ, ਜਿਹੜੇ ਸ਼ਹਿਰੀ ਵਰਗ ਦੇ ਵਿੱਚ ਵੀ ਉਨੀ ਮਕਬੂਲੀਅਤ ਰੱਖਦੇ ਆ, ਪੇਂਡੂ ਵਰਗ ਦੇ ਵਿੱਚ ਵੀ। ਤੇ ਜੇਕਰ ਇਸ ਨੂੰ ਮੈਂ ਹੋਰ ਬਰੀਕੀ ਨਾਲ ਗੱਲ ਕਰਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਇਮੇਜ ਹਿੰਦੂ ਵਰਗ ਦੇ ਵਿੱਚ ਵੀ ਸੀ ਤੇ ਸ਼ਹਿਰੀ ਵਰਗ ਦੇ ਵਿੱਚ ਵੀ, ਜਿਹੜਾ ਸਿੱਖ ਵਰਗ ਦੇ ਵਿੱਚ ਵੀ ਬਰਾਬਰ ਦੀ ਸੀ। ਖੈਰ ਉਹ ਸਮਾਂ ਬੀਤ ਗਿਆ, 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ 4.5 ਸਾਲ ਪੰਜਾਬ ਦੇ ਮੁੱਖ ਮੰਤਰੀ ਵਜੋਂ ਆਪਣੀ ਭੂਮਿਕਾ ਨਿਭਾਉਂਦੇ ਆ। ਭੂਮਿਕਾ ਨਿਭਾਉਣ ਉਪਰੰਤ ਉਹਨਾਂ ਕੋਲ ਕੰਮ ਹੋਏ ਨਹੀਂ ਹੋਏ ਜੋ ਮਰਜ਼ੀ ਹੋ ਜੇ, ਪਰ ਪੰਜਾਬ ਦੇ ਲੋਕ ਜਿਹੜੇ ਸੀ ਉਹਨਾਂ ਵੱਲ ਇੱਕ ਵਿਸ਼ਵਾਸ ਦੇ ਰੂਪ ਚ ਵੇਖਦੇ ਸੀ। ਹਾਲਾਂਕਿ ਪੰਜਾਬ ਦਾ ਬਹੁਤ ਵੱਡਾ ਵਰਗ, ਇੱਥੇ ਮੈਂ ਵਰਗ ਕਹਿਣ ਲੱਗਾ ਕਿਸੇ ਕੌਮ ਜਾਂ ਖਿੱਤੇ ਨਾਲ ਸੰਬੰਧਿਤ ਕਰਕੇ ਮੈਂ ਨਹੀਂ ਲੱਗਾ ਗੱਲ ਕਰਨ, ਹਾਲਾਂਕਿ ਪੰਜਾਬ ਦਾ ਬਹੁਤ ਵੱਡਾ ਵਰਗ ਉਹਨਾਂ ਦਾ ਨਾਰਾਜ਼ ਸੀ। ਕੇਵਲ ਨਾਰਾਜ਼ ਇਸ ਕਰਕੇ ਸੀ ਕਿਉਂਕਿ ਜਿਹੜੇ ਉਹਨਾਂ ਨੇ ਵਾਅਦੇ ਦਾਅਵੇ ਕੀਤੇ ਸਨ ਉਹ ਪੂਰੇ ਨਹੀਂ ਹੋਏ, ਇਸ ਕਰਕੇ ਲੋਕ ਜਿਹੜੇ ਕੈਪਟਨ ਅਮਰਿੰਦਰ ਸਿੰਘ ਨਾਲ ਨਾਰਾਜ਼ ਹਨ ਤੇ ਉਦੋਂ ਵੀ ਸੀ ਤੇ ਗਾਹ ਵੀ ਸ਼ਾਇਦ ਰਹਿਣਗੇ। ਪਰ ਇਸ ਸਭ ਦੇ ਬਾਵਜੂਦ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਇਮੇਜ ਆ ਉਹ ਇੱਕ ਧਰਮ ਨਿਰਪੱਖ ਨੇਤਾ ਵਾਲੇ ਰੂਪ ਦੇ ਵਿੱਚ ਜਿਹੜੀ ਉੱਭਰ ਕੇ ਸਾਹਮਣੇ ਆਈ। ਹਾਲਾਂਕਿ ਉਹ ਸਿੱਖ ਵਰਗ ਪਟਿਆਲਾ ਰਿਆਸਤ ਦੇ ਰਾਜੇ ਨੇ, ਠੀਕ ਹੈ ਬਹੁਤ ਵਧੀਆ, ਪਰ ਉਹ ਹਰ ਵਰਗ ਦੇ ਵਿੱਚ ਉਹਨਾਂ ਨੂੰ ਲੋਕ ਜਿਹੜੇ ਸਵੀਕਾਰ ਕਰਦੇ ਸਨ। ਖੈਰ ਪਾਰਟੀ ਦੇ ਜਿਹੜੇ ਮੁੱਦੇ ਬਣੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਜਾਂ ਮਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਦਾ ਮੁੱਦਾ, ਉਹਦੇ ਵਿੱਚ ਕੈਪਟਨ ਸਰਕਾਰ ਪੂਰਨ ਤੌਰ ਤੇ ਸਫਲ ਹੋਈ ਤੇ ਕਾਂਗਰਸ ਹਾਈਕਮਾਨ ਨੇ ਨਵਜੋਤ ਸਿੰਘ ਸਿੱਧੂ ਵਰਗੇ ਇੱਕ ਧਾਕੜ ਲੀਡਰ ਨੂੰ ਅੱਗੇ ਲੈਣ ਦਾ, ਤਾਂ ਉਹਦੇ ਮੋਢੇ ਤੇ ਰਫਲ ਰੱਖ ਕੇ ਨਵਜੋਤ ਸਿੰਘ ਸਿੱਧੂ ਦੇ ਮੋਢੇ ਤੇ ਰਫਲ ਰੱਖ ਕੇ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਫੁੰਡਿਆ, ਤੇ ਫਿਰ ਉਸ ਤੋਂ ਬਾਅਦ ਜਦੋਂ ਉਸ ਤੋਂ ਪਹਿਲਾਂ ਨਾਲ ਹੀ ਕਿ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ ਤਾਂ ਉਸ ਵਕਤ ਤੱਕ ਜਿਹੜੀ ਇਮੇਜ ਸੀ ਕਾਂਗਰਸ ਪਾਰਟੀ ਦੀ, ਬੇਸ਼ੱਕ ਇੱਕ ਸਿੱਖ ਚਿਹਰਾ ਅਸੀਂ ਕਹਿ ਸਕਦੇ ਕਿ ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਪਰ ਉਹ ਚਿਹਰਾ ਸੀ ਜਿਹੜਾ ਸ਼ਹਿਰੀ ਵਰਗ ਦੇ ਵਿੱਚ ਵੀ, ਸ਼ਹਿਰੀ ਵਰਗ ਨੂੰ ਜੇ ਮੈਂ ਡਿਫਾਈਨ ਕਰਾਂ ਹਿੰਦੂ ਕਮਿਊਨਿਟੀ ਦੇ ਵਿੱਚ ਵੀ ਸਰਪ੍ਰਵਾਨਾ ਸੀ
ਤੇ ਪੰਜਾਬ ਦੇ ਜੱਟ ਸਿੱਖ ਸਾਰੇ ਦੇ ਵਿੱਚ ਵੀ ਸਰਪਣ ਵਾਲਾ ਸੀ। ਇਹ ਦੋ ਤਿੰਨ ਨੇਤਾ ਜਿਹੜੇ ਨੇ ਇਹੋ ਜਿਹੇ ਰਹੇ ਨੇ, ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਉਹ ਵੀ ਦੋਵਾਂ ਵਰਗਾਂ ਦੇ ਵਿੱਚ ਨੇ, ਤੇ ਨਵਜੋਤ ਸਿੰਘ ਸਿੱਧੂ ਜਿਹੜੇ ਸੀ ਉਹ ਵੀ ਦੋਵਾਂ ਧੜਿਆਂ ਦੇ ਵਿੱਚ, ਸ਼ਹਿਰੀ ਵਰਗ ਤੇ ਪਿੰਡੂ ਵਰਗ, ਹਿੰਦੂ ਵਰਗ ਤੇ ਸਿੱਖ ਵਰਗ ਚ ਇੱਕ ਸਮਾਨਤਰ ਉਹਨਾਂ ਨੂੰ ਰੱਖਣ ਦੇ ਵਿੱਚ ਉਹ ਸਫਲ ਰਹੇ। ਤਾਂ ਸ਼ਾਇਦ ਇਹੋ ਹੀ ਕਾਰਨ ਆ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਨਵਜੋਤ ਸਿੰਘ ਸਿੱਧੂ ਦੀ ਤਾਜਪੋਸ਼ੀ ਬਤੌਰ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਰੂਪ ਦੇ ਵਿੱਚ ਹੋਈ ਤਾਂ ਪੰਜਾਬ ਤੋਂ ਕੋਨੇ ਕੋਨੇ ਤੋਂ ਲੋਕ ਜਿਹੜੇ ਸੀ ਉੱਥੇ ਉਹਨਾਂ ਦੀ ਤਾਜਪੋਸ਼ੀ ਨੂੰ ਵੇਖਣ ਉਸ ਸਮਾਗਮ ਦੇ ਵਿੱਚ ਸ਼ਰੀਕ ਹੋਏ। ਤਾਂ ਕੇਵਲ ਸਿਰਫ ਇਸ ਕਰਕੇ ਕਿ ਉਹ ਇੱਕ ਚਿਹਰਾ ਸੀ ਕਿ ਜਿਹੜਾ ਇਸ ਤਰ੍ਹਾਂ ਲੱਗਦਾ ਕਿ ਪੰਜਾਬ ਦੇ ਸਰਵ ਪ੍ਰਮਾਣ, ਪੰਜਾਬ ਦੇ ਸਾਰੇ ਲੋਕਾਂ ਦੇ ਵਿੱਚ, ਸਾਰਿਆਂ ਵਰਗਾਂ ਦੇ ਵਿੱਚ, ਸਾਰੀਆਂ ਕੌਮਾਂ ਦੇ ਵਿੱਚ, ਸਾਰੇ ਵਰਗਾਂ ਦੇ ਵਿੱਚ ਉਹ ਸਰਵ ਪ੍ਰਮਾਣਿਤ ਆ। ਜਿਸ ਤਰ੍ਹਾਂ ਇੱਕ ਪਾਸੇ ਮੁਹੰਮਦ ਮੁਸਤਫਾ ਉਹਦਾ ਸਲਾਹਕਾਰ ਆ, ਦੂਜੇ ਪਾਸੇ ਹੋਰ ਇਹੋ ਜਿਹੇ ਸਲਾਹਕਾਰ ਸਨ, ਨਾਮ ਆਪਾਂ ਕੀ ਲੈਣਾ ਕਿਉਂਕਿ ਉਹ ਹਮੇਸ਼ਾ ਕੰਟਰੋਵਰਸੀ ਦੇ ਵਿਸ਼ੇ ਨੇ। ਪਰ ਇਸ ਸਭ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਦੀ ਪਰਸਨੈਲਿਟੀ, ਉਸ ਦੀ ਸ਼ਖਸੀਅਤ ਦੇ ਉੱਤੇ ਕੋਈ ਵੀ ਬੰਦਾ ਪ੍ਰਸ਼ਨ ਜਿਹੜਾ ਨਹੀਂ ਉਠਾ ਸਕਿਆ। ਉਦੋਂ ਤੱਕ ਤਾਂ ਗੇਮ ਜਿਹੜੀ ਠੀਕ ਚੱਲਦੀ ਰਹੀ। ਉਹ ਜੇਕਰ ਮੁੱਦੇ ਬੈਦਲ ਕਰਾਂ ਕੋਟਕਪੁਰਾ ਗੋਲੀਕਾਂਡ ਦੇ ਉਠਾਉਂਦਾ ਰਿਹਾ, ਪਰ ਉਸ ਵਕਤ ਚੰਨੀ ਸਰਕਾਰ ਹੋਣ ਚਾਹੀਦੀ, ਚਰਨਜੀਤ ਸਿੰਘ ਚੰਨੀ ਹੋਣ ਵੀ ਚਾਹੀਦੀ, ਤੇ ਚਰਨਜੀਤ ਸਿੰਘ ਚੰਨੀ ਨੂੰ ਜਿਸ ਤਰੀਕੇ ਨਾਲ ਮੁੱਖ ਮੰਤਰੀ ਬਣਾਇਆ ਜਾਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਬਣੇ, ਉਹਨਾਂ ਨੇ ਫਿਰ ਆਪਣੀਆਂ ਚਮਦੀਆਂ ਚਲਾਈਆਂ, ਏ ਡੀ ਜੀ ਪੀ ਡੀ ਜੀ ਪੀ ਨਿਯੁਕਤ ਕੀਤੇ, ਤਾਂ ਨਵਜੋਤ ਸਿੱਧੂ ਨੇ ਉਸ ਮੁੱਦੇ ਤੇ ਵੀ ਸਖ਼ਤ ਸਟੈਂਡ ਦੇ ਦਿਆ, ਆਪਣਾ ਅਸਤੀਫਾ ਜਿਹੜਾ ਜਿਹੜਾ ਹਾਈਕਮਾਂਡ ਨੂੰ ਦੇ ਦਿੱਤਾ। ਉਹ ਇੱਕ ਵੱਖਰਾ ਅਧਿਆਇ ਆ। ਪ੍ਰਸ਼ਨ ਜਿਹੜਾ ਮੈਂ ਸਰਵ ਪ੍ਰਮਾਣਿਤ ਚਿਹਰੇ ਦੀ ਗੱਲ ਕਰ ਰਿਹਾ, ਕਹਿਣ ਦਾ ਅਰਥ ਆ ਕਿ ਉਦੋਂ ਤੱਕ ਤਾਂ ਨਵਜੋਤ ਸਿੰਘ ਸਿੱਧੂ ਠੀਕ ਸੀ ਪੰਜਾਬ ਦੇ ਲੋਕਾਂ ਦੇ ਵਿੱਚ, ਤਾਂ ਕਾਂਗਰਸ ਹਾਈਕਮਾਂਡ ਵੀ ਇਹੋ ਹੀ ਸੋਚਦੀ ਸੀ ਕਿ ਜੇਕਰ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵੋਟਰਾਂ ਨੂੰ ਇੱਕ ਸਰਵ ਪ੍ਰਮਾਣਿਤ ਚਿਹਰਾ ਹੀ ਦੇ ਸਕਦੇ ਆ, ਤਾਂ ਉਹ ਕੇਵਲ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਸੀ। ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਹਰ ਸਮਾਗਮ ਦੇ ਵਿੱਚ ਇੰਨੀ ਗੱਲ ਕਹਿਣੀ, ਮੇਰਾ ਪਿਤਾ ਸਿੱਖ ਸੀ, ਮੇਰੀ ਮਾਂ ਹਿੰਦੂ ਸੀ, ਤਾਂ ਮੈਂ, ਮੇਰਾ ਖੂਨ ਤੁਸੀਂ ਦੇਖ ਲਓ, ਮੇਰਾ DNA ਚੈੱਕ ਕਰਾ ਲਓ, ਉਹਦੇ ਵਿੱਚੋਂ ਮੈਂ ਇੱਕ ਪੰਜਾਬੀ ਬਣ ਕੇ ਸਾਹਮਣੇ ਆਵਾਂਗਾ। ਇਹ ਸਭ ਤੋਂ ਬੜੀ ਮਹੱਤਵਪੂਰਨ ਗੱਲ ਸੀ ਜਿਹੜੀ ਅੱਜ ਤੱਕ ਮੇਰਾ ਨਹੀਂ ਖਿਆਲ ਨਵਜੋਤ ਸਿੰਘ ਸਿੱਧੂ ਤੋਂ ਇਲਾਵਾ ਕਿਸੇ ਹੋਰ ਵਿਅਕਤੀ ਨੇ ਕਹੀ ਹੋਵੇ। ਪਰ ਉਹ ਗੱਲ ਜਿਹੜੀ ਆ ਸ਼ਾਇਦ ਕਾਂਗਰਸ ਹਾਈਕਮਾਨ ਨੂੰ ਪਸੰਦ ਹੀ ਨਹੀਂ ਆਈ। ਕਾਂਗਰਸ ਹਾਈਕਮਾਨ ਦੀ ਮਨਸ਼ਾ ਕੇਵਲ ਔਰ ਕੇਵਲ ਇਹ ਸੀ ਕਿ ਅਸੀਂ ਜਿਹੜਾ ਦਲਿਤ ਕਾਰਡ ਖੇਡ ਕੇ ਵੋਟਾਂ ਜਿਹੜੀਆਂ ਇਕੱਤਰ ਕਰਨੀਆਂ ਨੇ। ਤਾਂ ਕਹਿਣ ਦਾ ਅਰਥ ਆ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਸਥਿਤੀਆਂ ਕੀ ਬਣੀਆਂ ਜਦੋਂ ਮੁੱਖ ਮੰਤਰੀ ਦੇ ਉਮੀਦਵਾਰ ਵਜੋਂ, ਮੌਜੂਦਾ ਸਥਿਤੀਆਂ ਦੀ ਮੈਂ ਗੱਲ ਕਰ ਰਿਹਾ, ਵਰਤਮਾਨ ਸਥਿਤੀਆਂ ਦੀ ਗੱਲ ਕਰ ਰਿਹਾ, ਤਾਂ ਉਹਦੇ ਵਿੱਚ ਸਥਿਤੀ ਕੀ ਹੋਈ ਕਿ ਕਾਂਗਰਸ ਹਾਈਕਮਾਂਡ ਵੱਲੋਂ ਬਜਾਏ ਇਸ ਗੱਲ ਦੇ ਕਿ ਸਰਵ ਪ੍ਰਮਾਣਿਤ ਚਿਹਰਾ ਲੱਭਿਆ ਜਾਵੇ ਜਿਹੜਾ ਸ਼ਹਿਰੀ ਵਰਗ ਦੇ ਵਿੱਚ ਵੀ ਓਨੀ ਹੀ ਮਕਬੂਲੀਅਤ ਰੱਖਦਾ ਹੋਵੇ ਤੇ ਪੇਂਡੂ ਖੇਤਰ ਦੇ ਵਿੱਚ ਵੀ ਓਨੀ ਮਕਬੂਲੀਅਤ ਰੱਖਦਾ ਹੋਵੇ, ਇਸ ਗੱਲ ਨੂੰ ਨਜ਼ਰ ਅੰਦਾਜ਼ ਕਰਦੇ ਹਾਂ ਕਾਂਗਰਸ ਹਾਈਕਮਾਨ ਵੱਲੋਂ ਕੇਵਲ ਤੇ ਕੇਵਲ ਦਲਿਤ ਕਾਰਡ ਖੇਡੇਗਾ ਤੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦੇ ਰੂਪ ਚ ਪੇਸ਼ ਕਰ ਦਿੱਤਾ ਗਿਆ। ਠੀਕ ਹੈ, ਕਾਂਗਰਸ ਹਾਈਕਮਾਨ ਦੀ ਇਹ ਜਿਹੜੀ ਸੋਚ ਆ ਇਹ ਠੀਕ ਹੋ ਸਕਦੀ ਆ, ਪਰ ਹੁਣ ਜਿਹੜੀਆਂ ਸਥਿਤੀਆਂ ਬਣੀਆਂ ਨੇ, ਹੁਣ ਸਥਿਤੀਆਂ ਜ਼ਿਆਦਾ ਗੰਭੀਰ ਬਣ ਗਈਆਂ, ਕਿਉਂਕਿ ਵਾਰ ਵਾਰ ਜਿਹੜੇ ਸੁਨੀਲ ਜਾਖੜ ਨੇ ਉਹ ਇਸੇ ਮੁੱਦੇ ਨੂੰ ਲੈ ਕੇ ਹੀ, ਇੱਕ ਪਾਸੇ ਤਾਂ ਉਹ ਕਹਿ ਰਹੇ ਕਿ ਮੈਂ ਸੰਨਿਆਸ ਲੈ ਲਿਆ, ਸਰਗਰਮ ਸਿਆਸਤ ਤੋਂ ਲੈ ਸੰਨਿਆਸ ਜਿਹੜਾ ਲੈ ਰਹੇ ਆ, ਮੈਂ ਕਿਸੇ ਭੂਮਿਕਾ 'ਚ ਕੋਈ ਕੰਪੇਨ ਨਹੀਂ ਕਰਦੀ, ਮੈਂ ਆਪਣੇ ਘਰ ਬੈਠ ਜਾਣਾ, ਪਰ ਜੇਕਰ ਉਹ ਇਸ ਚੀਜ਼ ਨਾਲ ਸਹਿਮਤ ਨਹੀਂ ਕਿ ਮੈਂ ਕੁਝ ਨਹੀਂ ਕਰਦਾ ਉਹਨਾਂ ਨਾਲ, ਇਸ ਤਰੀਕੇ ਨਾਲ ਕਾਂਗਰਸ ਹਾਈਕਮਾਨ ਨੇ ਧਰੋਖ ਮਾਇਆ, ਤਾਂ ਇਮਰਾਨ ਜੀ ਸਭ ਤੋਂ ਵੱਡਾ ਪ੍ਰਸ਼ਨ ਫਿਰ ਇਹ ਉੱਠਦਾ ਉਹਨਾਂ ਵੱਲੋਂ ਵਾਰ ਵਾਰ ਇਹ ਗੱਲ ਕਹਿਣੀ ਕਿ ਮੈਨੂੰ ਹਿੰਦੂ ਹੋਣ ਕਰਕੇ ਕਾਂਗਰਸ ਹਾਈਕਮਾਨ ਨੇ ਮੁੱਖ ਮੰਤਰੀ ਨਹੀਂ ਬਣਾਇਆ, ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਹੈ। ਸੋ ਇਹ ਜਿਹੜਾ ਪ੍ਰਸ਼ਨ ਆ ਸੁਨੀਲ ਜਾਖੜ ਵੱਲੋਂ ਇਹ ਵਾਰ ਵਾਰ ਕਹਿਣਾ ਕਿ 42 ਵਿਧਾਇਕਾਂ ਦਾ ਸਮਰਥਨ ਮੈਨੂੰ ਪ੍ਰਾਪਤ ਸੀ ਤੇ ਅੰਬਿਕਾ ਸੋਨੀ ਨੇ ਮੇਰੀ ਵਿਰੋਧਤਾ ਕੀਤੀ, ਇਸ ਕਰਕੇ ਵਿਰੋਧਤਾ ਕੀਤੀ ਕਿ ਮੈਂ ਹਿੰਦੂ ਹਾਂ, ਉੱਤੇ ਇਸ ਕਰਕੇ ਇੱਥੋਂ ਪੰਜਾਬ ਦਾ ਮੁੱਖ ਮੰਤਰੀ ਸਿੱਖ ਬਣਨਾ ਚਾਹੀਦਾ, ਤਾਂ ਮੈਨੂੰ ਇਸ ਕਰਕੇ ਨਜ਼ਰ ਅੰਦਾਜ਼ ਕੀਤਾ ਗਿਆ, ਤਾਂ ਕੁਦਰਤੀ ਤੌਰ ਤੇ ਫਿਰ ਕਾਂਗਰਸ ਹਾਈਕਮਾਨ ਦਾ ਜਿਹੜਾ ਤਕੜੀ ਦਾ ਤਵਾਜ਼ਨ ਆ ਉਹ ਵਿਗੜਦਾ ਹੈਗਾ। ਸੁਨੀਲ ਜਾਖੜ ਦੇ ਵੱਲੋਂ ਇਹ ਵੀ ਕਿਹਾ ਗਿਆ ਅੱਜ ਦੇ ਬਿਆਨ ਦੇ ਵਿੱਚ, ਇੱਕ ਪਾਸੇ ਤਾਂ ਅੰਬਿਕਾ ਸੋਨੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ 3-4 ਕਾਂਗਰਸੀ ਲੀਡਰਾਂ ਨੇ ਰਾਹੁਲ ਗਾਂਧੀ ਕੋਲ, ਹਾਈਕਮਾਨ ਦੇ ਕੋਲ ਫੀਡਬੈਕ ਚੰਗੀ ਨਹੀਂ ਦਿੱਤੀ ਉਹਨਾਂ ਦੇ ਬਾਰੇ। ਬਿਲਕੁਲ ਜੀ ਬਿਲਕੁਲ, ਇਸ ਪ੍ਰਸ਼ਨ ਵੱਲ ਮੈਂ ਜੋ ਤੁਸੀਂ ਸਵਾਲ ਕੀਤਾ ਮੈਂ ਗੱਲ ਬਾਅਦ ਆਉਣਾ, ਜਿਹੜਾ ਉਹਨਾਂ ਟਵੀਟ ਕੀਤਾ ਕਿ ਸਭ ਤੋਂ ਵੱਡਾ ਟਵੀਟ ਸੀ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਸ ਬੰਦੇ ਨੇ ਆਪਣਾ ਪੂਰਾ
ਜਿਹੜਾ ਕੈਰੀਅਰ ਉਹ ਸਮਰਪਿਤ ਕਰ ਦਿੱਤਾ ਹੋਵੇ ਤਾਂ ਉਹ ਬੰਦਾ ਅਜੇ ਨਹੀਂ ਗੱਲ ਕਵੇ ਕਿ ਮੈਨੂੰ ਹਿੰਦੂ ਹੋਣ ਤੇ ਮਾਰਿਆ। ਸਭ ਤੋਂ ਤੁਸੀਂ ਉਸਦਾ ਟਵੀਟ ਪੜ੍ਹੋ, ਉਸ ਦੀ ਜੱਕੜ ਦਾ ਹਿੰਦੂ ਹੋਣ ਤੇ ਮਾਣ ਤੇ ਹਿੰਦੂ ਹੋਣ ਦੇ ਨਾਲ ਨਾਲ ਮੈਨੂੰ ਹਿੰਦੁਸਤਾਨੀ ਹੋਣ ਤੇ ਵੀ ਮਾਣ ਆ ਤੇ ਇਸ ਤੋਂ ਨਾਲ ਹੀ ਪਹਿਲਾਂ ਮੈਨੂੰ ਪੰਜਾਬੀ ਹੋਣ ਤੇ ਵੀ ਮਾਣ ਆ। ਤੇ ਅਮਰਾਜ ਜੀ ਜੇਕਰ ਉਹ ਇੰਨੀ ਗੱਲ ਇਹ ਟਵੀਟ ਜੇਕਰ ਇਸ ਤਰੀਕੇ ਨਾਲ ਆਉਂਦਾ ਕਿ ਮੈਨੂੰ ਪੰਜਾਬੀ ਹੋਣ ਤੇ ਸਭ ਤੋਂ ਪਹਿਲਾਂ ਮੈਨੂੰ ਪੰਜਾਬੀ ਹੋਣ ਤੇ ਮਾਣ ਆ, ਉਸ ਤੋਂ ਮਗਰੋਂ ਮੈਨੂੰ ਹਿੰਦੁਸਤਾਨੀ ਹੋਣ ਤੇ ਮਾਣ ਆ, ਤਾਂ ਉਸ ਤੋਂ ਮਗਰੋਂ ਮੈਨੂੰ ਹਿੰਦੂ ਹੋਣ ਤੇ ਮਾਣ ਆ। ਤੇ ਸ਼ਾਇਦ ਸੁਰੀਰ ਜਾਖੜ ਇਸ ਵੇਲੇ ਸਰਪਰਵਾਨਾ ਤੱਕ ਨੇਤਾ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਏ ਹੁੰਦੇ। ਇਹ ਗੱਲਾਂ ਤਾਂ ਫਿਰ ਜਦੋਂ ਤੁਸੀਂ ਧਰੁਵੀਕਰਨ ਦੀ ਨੀਤੀ ਤੁਸੀਂ ਅਪਣਾ ਰਹੇ ਜੀ, ਧਰੁਵੀਕਰਨ ਦੀ ਨੀਤੀ ਸੁਨੀਲ ਜਾਖੜ ਦੇ ਮਨ ਦੇ ਵਿੱਚੋਂ ਟੀਸ ਇਸੇ ਕਰਕੇ ਗਈ ਨਹੀਂ ਕਿ ਉਸ ਨੂੰ ਮੁੱਖ ਮੰਤਰੀ ਬਣਾਉਣ ਦੇ ਰੂਪ ਦੇ ਵਿੱਚ ਸਭ ਤੋਂ ਵੱਡੀ ਅੜਚਨ ਅੰਬਿਕਾ ਸੋਨੀ ਵੱਲੋਂ ਪਾਈ ਗਈ, ਉਸ ਤੋਂ ਮਗਰੋਂ ਨਵਜੋਤ ਸਿੰਘ ਸਿੱਧੂ ਵੱਲੋਂ ਪਾਈ ਗਈ, ਕਹਿਣ ਦਾ ਤਾਂ ਕਿਸੇ ਵੱਲੋਂ ਵੀ ਪਾਈ ਗਈ ਹੋਵੇ। ਜਦੋਂ ਤੁਸੀਂ ਆਪਣੇ ਆਪ ਨੂੰ ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਦੇ ਦਾਇਰਿਆਂ 'ਚ ਵੰਡ ਕੇ ਵੇਖੋਗੇ ਤਾਂ ਫਿਰ ਠੀਕ ਆ, ਫਿਰ ਤੁਹਾਡਾ ਭਾਜਪਾ ਦੇ ਨਾਲ ਵਖਰੇਵਾ ਨਹੀਂ ਹੋਣਾ ਚਾਹੀਦਾ, ਫਿਰ ਦੂਜੀਆਂ ਪਾਰਟੀਆਂ ਨਾਲ ਨਹੀਂ ਹੋਣਾ ਚਾਹੀਦਾ। ਜੇਕਰ ਧਰੁਵੀਕਰਨ ਵੋਟਾਂ ਦਾ ਇਸੇ ਰੂਪ ਦੇ ਵਿੱਚ ਹੋਣਾ ਹੈਗਾ ਤਾਂ ਫਿਰ ਤੁਸੀਂ ਨੇਤਾ ਤਾਂ ਬਣ ਸਕਦੇ ਜੇ ਉਸ ਇਲਾਕੇ ਦੇ, ਕਹਿ ਸਕਦੇ ਕਿ ਅਗਵਾਈ ਕਰਨ ਵਾਸਤੇ ਹੋਰ ਬਣ ਸਕਦੇ ਜੇ, ਤੁਸੀਂ ਕਦੇ ਸਰਵ ਪ੍ਰਮਾਣਿਤ ਨੇਤਾ ਨਹੀਂ ਜੇ ਬਣ ਸਕਦੇ। ਜਿਹੋ ਜਿਹੇ ਸਰਵ ਪ੍ਰਮਾਣਿਤ ਨੇਤਾ ਅੱਜ ਦੀ ਸਿਆਸਤ ਦੇ ਵਿੱਚ ਮੈਂ ਤਿੰਨ ਵਿਅਕਤੀਆਂ ਦਾ ਨਾਮ ਲਵਾਂਗਾ। ਸਭ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਦੂਜੇ ਨੰਬਰ ਤੇ ਕੈਪਟਨ ਅਮਰਿੰਦਰ ਸਿੰਘ, ਤੀਜੇ ਨੰਬਰ ਤੇ ਨਵਜੋਤ ਸਿੰਘ ਸਿੱਧੂ। ਇਹਨਾਂ ਦੇ ਬੋਲਚਾਲਾਂ ਦੇ ਵਿੱਚ ਕਦੇ ਵੀ ਇਹਨਾਂ ਨੇ ਕਦੇ ਸਿੱਖਾਂ ਦੀ ਗੱਲ, ਕਦੇ ਹਿੰਦੂਆਂ ਦੀ ਗੱਲ ਨਹੀਂ ਕੀਤੀ। ਜੇਕਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਗੱਲ ਕੀਤੀ ਹੋਏਗੀ, ਮੈਂ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦਾ ਬੀਤੇ ਦਾ ਧਿਆ ਜਾਣਾ, ਹਮੇਸ਼ਾ ਉਹਨਾਂ ਨੇ ਇਹ ਗੱਲ ਕਹੀ ਕਿ ਪੰਜਾਬੀ ਦੀ ਸਭ ਸਾਂਝੀਵਾਲਤਾ ਨੂੰ ਮੈਂ ਸਾਂਝੀਵਾਲਤਾ ਨੂੰ ਕਾਇਮ ਰੱਖਣਾ, ਤੇ ਰਿਐਲਿਟੀ ਆ 1997 ਤੋਂ ਬਾਅਦ ਜਿਹੋ ਜਿਹੇ ਹਾਲਾਤਾਂ 'ਚ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਲੋਕਾਂ ਦੀ ਅਗਵਾਈ ਕੀਤੀ ਉਸ ਦੀ ਕੋਈ ਮਿਸਾਲ ਨਹੀਂ। ਕੈਪਟਨ ਅਮਰਿੰਦਰ ਸਿੰਘ 2002 'ਚ ਆਏ, ਕਦੇ ਵੀ ਉਹਨਾਂ ਵੱਲੋਂ ਹਿੰਦੂ ਸਿੱਖ ਦੀ ਗੱਲ ਜਿਹੜੀ ਉਹ ਨਹੀਂ ਕੀਤੀ ਗਈ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਫਿਰ ਮੁੱਖ ਮੰਤਰੀ ਨਹੀਂ ਦੇ, 2017 'ਚ ਕੈਪਟਨ ਅਮਰਿੰਦਰ ਸਿੰਘ ਬਣਦੇ ਆ, ਕਦੇ ਵੀ ਹਿੰਦੂ ਸਿੱਖ ਦੀ ਗੱਲ ਜਿਹੜੀ ਨਹੀਂ ਕੀਤੀ ਗਈ। ਨਵਜੋਤ ਸਿੰਘ ਸਿੱਧੂ ਹੁੰਦੇ ਆ, ਉਹ ਵੀ ਤਿੰਨ ਚੀਜ਼ਾਂ 'ਤੇ ਜ਼ੋਰ ਦਿੰਦਾ, ਪੰਜਾਬ, ਪੰਜਾਬੀ ਅਤੇ ਪੰਜਾਬੀ ਦੀ ਗੱਲ ਕਰਦਾ। ਤਾਂ ਫਿਰ ਸੁਨੀਲ ਜਾਖੜ ਜੇਕਰ ਇਹੋ ਜਿਹੀਆਂ ਗੱਲਾਂ ਕਰਦਾ ਕਿ ਮੈਨੂੰ ਹਿੰਦੂ ਹੋਣ 'ਤੇ ਮਾਣ ਆ, ਠੀਕ ਆ, ਅਤੇ ਜੇ ਤੁਹਾਨੂੰ ਹਿੰਦੂ ਹੋਣ 'ਤੇ ਮਾਣ ਆ ਤਾਂ ਫਿਰ ਸ਼ਾਇਦ ਕਾਂਗਰਸ ਪਾਰਟੀ ਤੁਹਾਡੇ ਯੋਗ ਨਹੀਂ ਆ, ਫਿਰ ਤੁਸੀਂ ਹਿੰਦੂ ਸ਼ਿਵ ਸੈਨਾ 'ਚ ਚਲੇ ਜਾਓ ਕਿਉਂਕਿ ਉਹਨਾਂ ਦਾ ਸਰੂਪ ਚੜਾਈ ਰੱਖਿਆ। ਇਹ ਵਿਸ਼ਾ ਨਹੀਂ, ਵਿਸ਼ਾ ਜਿਹੜਾ ਸਰ ਪ੍ਰਮਾਣਿਤ ਨੇਤਾ ਦੀ ਗੱਲ ਸੀ। ਅਤੇ ਜੇਕਰ ਕਾਂਗਰਸ ਹਾਈ ਕਮਾਨ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੱਕ ਨਾਲ ਕਰਦਿਆਂ ਅਸੀਂ ਕਹਿ ਸਕਦੇ ਹਾਂ ਜਾਣ ਬੁੱਝ ਕੇ ਕਿ ਸ਼ਹਿਰੀ ਵਰਗ, ਹਿੰਦੂ ਵਰਗ ਦੀਆਂ ਵੋਟਾਂ ਨੂੰ ਨਜ਼ਰ ਅੰਦਾਜ਼ ਕਰਦਿਆਂ ਸੁਨੀਲ ਜਾਖੜ ਦਾ ਪ੍ਰਭਾਵ ਸ਼ਹਿਰੀ ਵਰਗ ਦੇ ਖੇਤਰਾਂ 'ਚ ਸੀ, ਨਵਜੋਤ ਸਿੰਘ ਸਿੱਧੂ ਹੁੰਦਾ ਉਸਦੀ ਓਨੀ ਹੀ ਜਿਹੜੀ ਲੋਕਪ੍ਰਿਯਤਾ ਸ਼ਹਿਰੀ ਖੇਤਰ 'ਚ ਜਿੰਨੀ ਪੇਂਡੂ ਖੇਤਰਾਂ 'ਚ। ਜੇਕਰ ਸ਼ਹਿਰੀ ਖੇਤਰਾਂ 'ਚ ਜਾਂਦਾ, ਮੰਦਰ ਦੇ ਵਿੱਚ ਜਾਂਦਾ, ਹਰ ਦੂਜੇ ਦਿਨ, ਤੀਸਰੇ ਦਿਨ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾਂਦਾ ਤਾਂ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਦਾ, ਘਰ 'ਚ ਸ਼ਿਵ, ਕਹਿਣ ਦਾ ਅਰਥ ਕੁਝ ਵੀ ਹੋਵੇ, ਘੱਟ ਤੋਂ ਘੱਟ ਪੰਜਾਬ ਦੇ ਲੋਕ ਉਹਨਾਂ ਨੂੰ ਸਰਪ੍ਰਵਾਨਿਤ ਚਿਹਰੇ ਵਜੋਂ ਸਵੀਕਾਰ ਕਰਦੇ ਸੀ। ਪਰ ਕਾਂਗਰਸ ਹਾਈ ਕਮਾਨ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦਰਕ ਨਾਲ ਕਰਦਿਆਂ ਸਿਰਫ ਤੇ ਸਿਰਫ ਦਲਿਤ ਕਾਰਡ ਨੂੰ ਜਿਹੜਾ ਖੇਡਣ ਦਾ ਯਤਨ ਕੀਤਾ, ਤਾਂ ਉਸ ਦਲਿਤ ਕਾਰਡ ਦੇ ਆਧਾਰ ਦੇ ਉੱਤੇ ਉਹਨਾਂ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਸੰਭਾਵੀ ਮੁੱਖ ਮੰਤਰੀ ਦੇ ਰੂਪ 'ਚ ਉਹਨਾਂ ਨੇ ਉਹਨਾਂ ਦਾ ਐਲਾਨ ਕੀਤਾ। ਖੈਰ ਠੀਕ ਆ, ਪਾਰਟੀ ਦੀ ਆਪਣੀ ਨਾਲ ਨੀਤੀ ਹੋ ਸਕਦੀ ਹੈ। ਹੁਣ ਜਿਹੜੀ ਦਲਿਤ ਵਰਗ ਦਾ ਪ੍ਰਭਾਵ ਆ ਦੁਆਬੇ ਦੇ ਖੇਤਰ 'ਚ ਆ, ਮਾਲਵਾ, ਮਾਝਾ, ਉਸ ਖੇਤਰ ਦੇ ਵਿੱਚ ਕਾਂਗਰਸ ਹਾਈਕਮਾਨ ਦੀ ਜਿਹੜੀ ਇਹਦਾ ਐਲਾਨ ਕਰਨ ਚਰਨਜੀਤ ਸਿੰਘ ਚੰਨੀ ਦੇ ਨਾਮ ਦੇ ਉੱਤੇ, ਤਾਂ ਉਸ ਤੋਂ ਮਗਰੋਂ ਸੁਨੀਲ ਜਾਖੜ ਦਾ ਸਰਗਰਮ ਸਿਆਸਤ ਤੋਂ ਸੰਨਿਆਸ ਲੈ ਕੇ ਘਰ ਬੈਠ ਜਾਣਾ, ਤੇ ਨਵਜੋਤ ਸਿੰਘ ਸਿੱਧੂ ਦਾ ਕੇਵਲ ਔਰ ਕੇਵਲ ਆਪਣੇ ਹੀ ਖੇਤਰ ਤੱਕ ਸੀਮਿਤ ਰਹਿ ਜਾਣਾ, ਇਹ ਬਹੁਤ ਵੱਡੇ ਅਜਿਹੇ ਪ੍ਰਸ਼ਨ ਨੇ ਜਿਹਨਾਂ ਪ੍ਰਸ਼ਨਾਂ ਦਾ ਜਵਾਬ ਸ਼ਾਇਦ 20 ਫਰਵਰੀ ਤੋਂ ਬਾਅਦ ਕਾਂਗਰਸ ਹਾਈਕਮਾਨ ਨੂੰ ਨਹੀਂ ਲੱਭੇਗਾ ਕਿ ਉਹਨਾਂ ਨੇ ਕਿੱਥੇ ਗਲਤੀ। ਜੀ ਅਮਰਾਜ ਜੀ, ਬਿਲਕੁਲ ਅਣਖੀ ਸਾਹਿਬ, ਇਹ ਸਵਾਲ ਖੜੇ ਹੁੰਦੇ ਨੇ ਕਿ ਜਿਵੇਂ ਬਾਕੀ ਜਿਹੜੇ ਤੁਸੀਂ ਨਾਮ ਲਏ ਨੇ ਉਹਨਾਂ ਨੂੰ ਸਾਈਡ 'ਤੇ ਕਰ ਦਿੱਤਾ, ਇੱਕ ਸਿਰਫ ਦਲਿਤ ਦੀ ਗੱਲ ਕਰਦੇ ਨੇ ਕਿ ਦਲਿਤ ਮੁੱਖ ਮੰਤਰੀ ਆ, ਕਿ ਦੇਖੀ ਜਾਵੇ ਤਾਂ ਦਲਿਤ ਵੋਟ ਕਿੰਨੀ ਕਾ, ਅਤੇ ਸਾਰੀ ਤਾਂ ਦਲਿਤ ਵੋਟ ਨਹੀਂ ਆ, ਜਰਨਲ ਵੋਟ ਵੀ ਨੇ, ਹੋਰ ਵੋਟ ਵੀ ਨੇ, ਤਾਂ ਕੀ ਕਾਂਗਰਸ ਇੱਕ ਦਲਿਤ ਮੁੱਖ ਮੰਤਰੀ ਦੇ ਖੇਡ ਖੇਡ ਕੇ, ਦਾਅ ਖੇਡ ਕੇ ਦਲਿਤ ਮੁੱਖ ਮੰਤਰੀ ਦੇ ਚਿਹਰੇ 'ਤੇ ਕਾਂਗਰਸ ਜਿਹੜੀ ਆ ਸੱਤਾ ਦੀਆਂ ਪੌੜੀਆਂ ਚੜ੍ਹ ਸਕਦੀ ਆ? ਜਿਹੜੀਆਂ ਕਾਂਗਰਸ ਦੀਆਂ ਜਮਾਂ ਤਕਸੀਮਾਂ ਨੇ ਕਾਂਗਰਸ ਹਾਈਕਮਾਨ ਆਪ ਜਾਣਦੀ ਆ, ਪਰ ਤੁਸੀਂ ਇਸ ਗੱਲ ਨੂੰ ਅਮਰਾਜ ਜੀ ਮੇਰੀ ਗੱਲ ਨਾਲ ਸਹਿਮਤ ਹੋਵੋਗੇ, ਪੰਜਾਬ ਦੇ ਲੋਕਾਂ ਦੀ ਮਾਨਸਿਕਤਾ
ਪੰਜਾਬ ਦੇ ਲੋਕਾਂ ਦਾ ਸੁਭਾਅ ਕਦੇ ਵੀ ਇਹੋ ਜਿਹਾ ਨਹੀਂ ਰਿਹਾ ਕਿ ਉਹਨਾਂ ਦੀ ਅਗਵਾਈ ਕਰਨ ਵਾਲਾ ਜਿਹੜਾ ਵਿਅਕਤੀ ਆ ਉਹ ਕਿਹੜੇ ਵਰਗ ਨਾਲ ਸੰਬੰਧਿਤ ਆ, ਕਿਹੜੀ ਕੌਮ ਨਾਲ ਸੰਬੰਧਿਤ ਆ, ਜਾਂ ਉਹ ਕਿਹੋ ਜਿਹਾ ਹੈ, ਗਰੀਬ ਹੈ, ਅਮੀਰ ਹੈ। ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਮਾਨਸਿਕਤਾ ਦੀ ਇਹ ਖੂਬੀ ਰਹੀ ਆ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਇਹਨਾਂ ਚੀਜ਼ਾਂ ਤੋਂ ਦਰਕਿਨਾਰ ਕਰਦਿਆਂ ਸਰਪੱਤ ਦਾ ਭਲਾ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਦੋਂ ਵਿਸਾਖੀ ਦੇ ਉੱਤੇ ਪੰਜ ਪਿਆਰੇ ਸਾਜੇ ਤਾਂ ਸਾਰੀਆਂ ਜਾਤਾਂ ਨੂੰ ਇੱਕ ਇਕੱਠ ਦੇ ਰੂਪ ਦੇ ਵਿੱਚ ਪੇਸ਼ ਕਰਕੇ ਖਾਲਸੇ ਦੀ ਸਿਰਜਣਾ ਜਿਹੜੀ ਕੀਤੀ, ਤਾਂ ਉਹ ਖਾਲਸਾ ਜਿਹੜਾ ਆ ਉਹ ਜੱਟ ਵੀ ਹੋ ਸਕਦਾ, ਉਹ ਖਾਲਸਾ ਇੱਕ ਮਜ਼੍ਹਬੀ ਸਿੱਖ ਵੀ ਹੋ ਸਕਦਾ, ਉਹ ਰੰਗੇਟਾ ਸਿੱਖ ਵੀ ਹੋ ਸਕਦਾ, ਉਹ ਖੱਤਰ ਵੀ ਹੋ ਸਕਦਾ, ਉਹ ਬ੍ਰਾਹਮਣ ਵੀ ਹੋ ਸਕਦਾ। ਕਹਿਣ ਦਾ ਅਰਥ ਹੈ ਕਿ ਪੰਜਾਬ ਦੀ ਮਾਨਸਿਕਤਾ, ਪੰਜਾਬ ਦਾ ਸੱਭਿਆਚਾਰ ਇੱਕ ਅਜਿਹੇ ਰੂਪ ਦੇ ਵਿੱਚ ਆ ਕਿ ਜਿਹੜਾ ਕੌਮ ਨੂੰ, ਕੌਮ ਇੱਥੇ ਪੰਜਾਬੀ ਕੌਮ, ਮੈਂ ਸਿੱਖ ਕੌਮ ਦੀ ਗੱਲ ਨਹੀਂ ਕਰ, ਪੰਜਾਬੀ ਕੌਮ ਜਿਹੜੀ ਕੌਮ ਨੂੰ ਅਗਵਾਈ ਦੇ ਸਕਦਾ ਹੋਵੇ, ਉਹ ਕੋਈ ਵੀ ਹੋਵੇ। ਪਰ ਜਦੋਂ ਕਾਂਗਰਸ ਵਰਗੀ ਹਾਈਕਮਾਂਡ ਸਿਰਫ ਤੇ ਸਿਰਫ ਉਸ ਹਾਰੀ ਹੋਈ ਲੜਾਈ ਨੂੰ ਜਿੱਤਣ ਵਾਸਤੇ ਹੁਣ ਕਾਰਡ ਉਹ ਖੇਡਦਾ ਵੀ ਕਿ ਹਾਂਜੀ ਦਲਿਤ ਕਾਰਡ ਖੇਡਣਾ, ਤਾਂ ਦਲਿਤ ਕਾਰਡ ਖੇਡ ਕੇ ਚਰਨਜੀਤ ਸਿੰਘ ਚੰਨੀ ਨੂੰ ਤੁਸੀਂ ਲੈ ਕੇ ਗਾਂਹ ਪੇਸ਼ ਕਰਦੇ ਜੇ, ਤਾਂ ਕੁਦਰਤੀ ਤੌਰ ਤੇ ਉਹ ਪਾਰਟੀ ਜਿਹੜੀ ਆਪਣੇ ਆਪ ਨੂੰ ਧਰਮ ਨਿਰਪੱਖ ਦੱਸਦੀ ਆ, ਤੇ ਜੇ ਉਹ ਦਲਿਤ ਵਰਗ ਦੇ ਨਾਂ ਤੇ ਵੋਟਾਂ ਮੰਗ ਲਈ ਆ, ਤਾਂ ਫਿਰ ਕੁਦਰਤੀ ਤੌਰ ਤੇ ਇਮਰਾਨ ਜੀ ਜਿਹੜੀਆਂ ਫਿਰ ਬਾਕੀ ਵਰਗ ਨੇ, ਫਿਰ ਉਹ ਆਪਣੇ ਹੱਕਾਂ ਦੇ ਪ੍ਰਤੀ, ਆਪਣੇ ਹਿੱਤਾਂ ਦੇ ਪ੍ਰਤੀ ਉਹ ਵੀ ਸੁਚੇਤ ਹੋ ਜਾਂਦੇ ਨੇ। ਠੀਕ ਹੈ, ਹਰ ਪਾਰਟੀ ਧਰੂਵੀਕਰਨ ਦੀ ਨੀਤੀ ਦੇ ਤਹਿਤ ਕੰਮ ਕਰਦੀ ਆ, ਪਰ ਜੇਕਰ ਅਸੀਂ ਇਹ ਮਤਲਬ ਜਿਹੜੀ ਮੈਂ ਗੱਲ ਕਰ ਰਿਹਾ, ਇਹ 'ਚ ਸ਼੍ਰੋਮਣੀ ਅਕਾਲੀ ਦਲ ਵੀ ਇਨਵਾਲਵ ਹੈ ਨੀ, ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਲੀਨ ਚਿੱਟ ਨਹੀਂ ਦੇ ਰਹੇ, ਉਹ ਵੀ ਕਹਿ ਰਹੇ ਕਿ ਆਪਾਂ ਇੱਕ ਦਲਿਤ ਜਿਹੜਾ ਉਪ ਮੁੱਖ ਮੰਤਰੀ ਬਣਾਵਾਂਗੇ, ਇਹ ਕਰਾਂਗੇ ਵੋ ਕਰਾਂਗੇ। ਕਹਿਣ ਦਾ ਅਰਥ ਇਹ ਹੈ, ਇਹੋ ਜਿਹਾ ਨਹੀਂ ਹੋਣਾ, ਜਦੋਂ ਕਿ ਪੰਜਾਬੀ ਸੁਭਾਅ ਜਿਹੜਾ ਹੈ, ਪੰਜਾਬੀ ਮਾਨਸਿਕਤਾ ਅਜਿਹੀ ਆ ਕਿ ਜਿਹੜਾ ਬੰਦਾ ਇੱਕ ਯੋਗ ਲੀਡਰ ਜਿਹੜਾ ਅਗਵਾਈ ਕਰ ਸਕਦਾ ਹੋਵੇ, ਪੰਜਾਬ ਦੇ ਲੋਕ ਉਸ ਨੂੰ ਮੰਨਦੇ ਆ। ਉਹਨਾਂ ਲੀਡਰਾਂ ਵਿੱਚ ਮੈਂ ਦੋ ਤਿੰਨ ਨਾਮ ਲੈ ਰਹੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਣ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣੀ ਹੋਣ, ਤੇ ਚਾਹੇ ਨਵਜੋਤ ਸਿੰਘ ਸਿੱਧੂ ਹੋਣ। ਇਹਨਾਂ ਇਲਾਵਾ, ਇਹਨਾਂ ਲੀਡਰਾਂ ਤੋਂ ਇਲਾਵਾ ਪਿਛਲੇ 30 ਸਾਲਾਂ ਦੀ ਜਿਹੜੀ ਪੰਜਾਬ ਦੀ ਸਿਆਸਤ ਵੇਖ ਲਓ ਕਿ ਜਿਹੜੇ ਸਰਵ ਪ੍ਰਵਾਨਿਤ ਚਿਹਰਿਆਂ ਵਜੋਂ ਸਾਹਮਣੇ ਆਏ, ਪਰ ਕੁਝ ਲੋਕ ਆਪਣੇ ਵਾਰਸਾਂ, ਅਖੌਤੀ ਵਾਰਸਾਂ ਦੇ ਕਰਕੇ ਪਿੱਛੇ ਜਾ ਪਏ, ਕੁਝ ਪਾਰਟੀ ਦੀਆਂ ਨੀਤੀਆਂ ਕਰਕੇ ਕੁਝ ਜਾ ਪਏ, ਤੇ ਕੁਝ ਆਪਣੇ ਆਪਣੇ ਸਕੇ ਸੰਬੰਧੀਆਂ ਜਾਂ ਅਸੀਂ ਕਹਿ ਸਕਦੇ ਹਾਂ ਆਪਣੀ ਹੀ ਪਾਰਟੀ ਦੇ ਸਿਆਸੀ ਵਿਰੋਧੀਆਂ ਕਰਕੇ ਪਿੱਛੇ ਧੱਕੇ ਗਏ। ਇਹਨਾਂ ਦੀ ਮਿਸਾਲ ਸਾਹਮਣੇ ਆ। ਜੇਕਰ ਸੁਨੀਲ ਜਾਖੜ ਵਰਗਾ ਵਿਅਕਤੀ, ਜਿਹੜਾ ਇੰਨੇ ਚਿਰ ਦਾ ਉਹਦਾ ਤਜਰਬਾ, ਜੇ ਉਹ ਅਜੇ ਨਹੀਂ ਗੱਲ ਕਹਿ ਰਿਹਾ ਕਿ ਮੈਨੂੰ ਹਿੰਦੂ, ਪਹਿਲਾਂ ਹਿੰਦੂ ਹੋਣ ਤੇ ਮਾਣ ਆ, ਫਿਰ ਮੈਨੂੰ ਹਿੰਦੁਸਤਾਨੀ ਹੋਣ ਤੇ ਮਾਣ ਆ, ਤੇ ਫਿਰ ਪੰਜਾਬੀ ਹੋਣ ਤੇ ਮਾਣ ਆ, ਮੇਰਾ ਨਹੀਂ ਖਿਆਲ ਕਿ ਸੁਨੀਲ ਜਾਖੜ ਦਾ ਇਹ ਬਿਆਨ ਬਹੁਤ ਵਧੀਆ ਲੱਗੇ। ਚਾਹੀਦਾ ਤੇ ਇਹ ਸੀ ਉਹ ਕਹਿੰਦਾ ਕਿ ਸਭ ਤੋਂ ਪਹਿਲਾਂ ਮੈਨੂੰ ਪੰਜਾਬੀ ਹੋਣ ਤੇ ਮਾਣ ਆ, ਉਸ ਤੋਂ ਮਗਰੋਂ ਮੈਨੂੰ ਹਿੰਦੁਸਤਾਨੀ ਹੋਣ ਤੇ ਮਾਣ ਆ, ਉਸ ਤੋਂ ਮਗਰੋਂ ਮੈਨੂੰ ਹਿੰਦੂ ਹੋਣ ਤੇ ਮਾਣ ਆ, ਕਿਉਂਕਿ ਤੁਸੀਂ ਉਸ ਪਾਰਟੀ ਦੀ ਪ੍ਰਤੀਨਿਧਤਾ ਕਰਦੇ ਜੇ ਜਿਹੜੀ 100 ਸਾਲਾਂ ਤੇ ਆ ਸਾ ਧਰਮ ਨਿਰਪੱਖਤਾ, ਇਹ ਉਹ ਬਹੁਤ ਕੁਝ ਆ। ਪਰ ਖੈਰ ਇਹ ਗੱਲਾਂ ਸਿਰਫ ਕਹਿਣ ਦੀਆਂ ਹੁੰਦੀਆਂ ਨੇ। ਇਹ ਕਾਂਗਰਸ ਹਾਈਕਮਾਨ ਇੱਕ ਬਹੁਤ ਵੱਡਾ ਇੱਕ ਲੌਸ ਜਿਹੜਾ ਮੈਨੂੰ ਲੱਗਦਾ ਉਹ ਕੀਤਾ, ਸਿਰਫ ਇਸ ਕਰਕੇ ਕਿ ਇੱਕ ਸਰਵ ਪ੍ਰਵਾਨਿਤ ਜਿਹੜਾ ਨਵਜੋਤ ਸਿੰਘ ਸਿੱਧੂ ਵਰਗਾ, ਜਿਹੜਾ ਸ਼ਹਿਰੀ ਵਰਗ ਵਿੱਚ ਤੇ ਪੇਂਡੂ ਵਰਗ ਵਿੱਚ, ਇਹਨੂੰ ਹੁਣ ਡਿਫਾਈਨ ਜੇ ਮੈਂ ਕਰਾਂ ਤਾਂ ਮੈਨੂੰ ਸ਼ਾਇਦ ਠੀਕ ਨਹੀਂ ਹੋਗਾ। ਮੈਂ ਇਸ ਤਰੀਕੇ ਨਾਲ ਜ਼ਰੂਰ ਕਹਾਂਗਾ ਕਿ ਜਿਹੜਾ ਹਿੰਦੂ ਵਰਗ ਤੇ ਸਿੱਖ ਵਰਗ ਦੇ ਵਿੱਚ ਪੂਰਨ ਤੌਰ ਤੇ ਮਕਬੂਲੀਅਤ, ਪੂਰਨ ਤੌਰ ਤੇ ਲੋਕਪ੍ਰਿਯਤਾ ਰੱਖਦਾ ਹੀ, ਕਾਂਗਰਸ ਪਾਰਟੀ ਨੇ ਜਾਣ ਬੁੱਝ ਕੇ ਨਜ਼ਰ ਅੰਦਾਜ਼ ਕਰਕੇ ਸਿਰਫ ਤੇ ਸਿਰਫ ਇੱਕ ਦਲਿਤ ਵਰਗ ਨੂੰ ਆਧਾਰ ਬਣਾ ਕੇ ਵੋਟਾਂ ਲਈਆਂ। ਬਾਕੀ ਤਸਵੀਰ ਜਿਹੜੀ ਉਹ ਸਾਹਮਣੇ 20 ਫਰਵਰੀ ਤੋਂ ਬਾਅਦ ਆਵੇਗੀ ਕਿ ਲੋਕਾਂ ਨੇ ਕਿਸ ਨੂੰ ਸਵੀਕਾਰ ਕੀਤਾ। ਜੀ ਬਿਲਕੁਲ ਬਿਲਕੁਲ, ਅਣਖੀ ਸਾਹਿਬ ਜਿਵੇਂ ਸਰ ਪ੍ਰਮਾਣਿਤ ਚਿਹਰਿਆਂ ਦੀ ਗੱਲ ਹੋਈ ਆ, ਤੇ ਪਰ ਹਾਲੇ ਵੀ ਜਿਹੜੇ ਨੇ ਹਾਈਕਮਾਨ, ਜਿਵੇਂ ਗੱਲ ਕਰੀਏ ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਵੀ ਗੱਲ ਕਰੀ ਤੁਸੀਂ, ਕਾਂਗਰਸ ਕਹਿੰਦੀ ਅਸੀਂ ਦਲਿਤ ਮੁੱਖ ਮੰਤਰੀ ਦਾ ਚਿਹਰਾ ਦੇਤਾ, ਅਕਾਲੀ ਦਲ ਕਹਿੰਦਾ ਕਿ ਅਸੀਂ ਡਿਪਟੀ ਸੀਐਮ ਮੁੱਖ ਮੰਤਰੀ ਲਾਵਾਂਗੇ। ਹਾਲੇ ਵੀ ਜਿਹੜੀ ਰਾਜਨੀਤੀ ਆ ਉਹ ਧਰਮ ਦੇ ਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਆ, ਤਾਂ ਤੁਸੀਂ ਕੀ ਮੰਨਦੇ ਹੋ? ਤੁਸੀਂ ਜਿਵੇਂ ਕਿਸਾਨੀ ਅੰਦੋਲਨ ਹੋਇਆ ਸੀ, ਉੱਥੇ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕੋਈ ਬਖਰੇਵਾਂ ਨਹੀਂ, ਸਾਰੇ ਇੱਕ ਹੋ ਕੇ ਚੱਲਦੇ ਸੀ। ਉੱਥੇ ਅਸੀਂ ਵੀ ਕਾਫੀ ਸਮਾਂ ਲਗਾਇਆ, ਦੇਖਿਆ ਕੋਈ ਜਾਤ ਪਾਤ ਦੇ ਨਾਮ ਦੀ ਕੋਈ ਚੀਜ਼ ਨਹੀਂ ਸੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਕ ਜਗ੍ਹਾ ਬੈਠ ਕੇ ਲੰਗਰ ਵੀ ਛਕਦੇ ਸੀ, ਸਾਰੇ ਇੱਕ ਦੂਜੇ ਨੂੰ ਮਿਲਦੇ ਵੀ ਸੀ, ਇੱਕ ਦੂਜੇ ਤੋਂ ਮੋਹਰੇ ਹੋ ਕੇ ਕਹਿੰਦੇ ਸੀ ਭਾਈ ਤੁਸੀਂ ਪਿੱਛੇ ਆ ਜਾਓ, ਅਸੀਂ ਮੋਹਰੇ ਜਾਂਦੇ ਹਾਂ, ਜੇਕਰ ਕੋਈ ਸਾਡੇ ਤਸ਼ੱਦਦ ਹੁੰਦੀ ਅਸੀਂ ਮੋਹਰੇ ਜਾਂਦੇ ਹਾਂ। ਉੱਥੇ ਜਾਤ ਧਰਮ ਖਤਮ ਹੋ ਗਿਆ ਸੀ। ਤੁਸੀਂ ਕੀ ਮੰਨਦੇ ਹੋ ਹੁਣ ਉਹ ਅੰਦੋਲਨ ਤੋਂ ਬਾਅਦ ਸਿਆਸਤਦਾਨਾਂ ਦੀਆਂ ਇਹਨਾਂ ਚਾਲਾਂ ਦੇ ਵਿੱਚ ਲੋਕ ਹੁਣ ਫਸਣਗੇ, ਕਿਉਂਕਿ ਅੰਦੋਲਨ ਇੱਕ ਸਾਲ ਦਾ ਚੱਲਿਆ, ਉਸ ਦੇ ਵਿੱਚ ਇਹ ਜਾਤ ਧਰਮ, ਜਾਤ ਪਾਤ ਇਹ ਖਤਮ ਹੋ ਗਈ। ਲੋਕ ਕਹਿੰਦੇ ਸੀ ਇਹ ਤਾਂ ਸਿਰਫ ਸਿਆਸਤਦਾਨ ਸਾਨੂੰ ਲੜਾਉਂਦੇ ਨੇ, ਸਿਆਸਤਦਾਨ ਸਿਆਸਤ ਕਰਦੇ ਨੇ, ਧਰਮ ਦੀ ਰਾਜਨੀਤੀ ਕਰਦੇ ਨੇ। ਕੀ ਹੁਣ ਇਸ ਵਾਰ ਦੀਆਂ ਇਲੈਕਸ਼ਨਾਂ ਦੇ ਵਿੱਚ
उसका असर देखने को मिलेगा क्योंकि लोग हुण जागरूक हो चुके ने। देखो इमरान जी, तुसीं लोकां दे जागरूक होण दी गल करदे जी, लोग जागरूक होंदे कि नहीं होंदे एक ये प्रश्न लगता। पहला किसानी अंदोलन की सफलता की गल कर रही है, बहुत सोहना तुसीं परिभाषित किया कि किसानी अंदोलन सफल ही तां करके होया सी क्योंकि उत्थे किसी भी किस्म का वर्ग धर्म कोई चीज़ ने डोमीनेट नहीं से किया। तो खास तौर पर वड्डी गल उस किसानी अंदोलन के सफल होने की गल यह कि किसान नेतावान ने किसी भी राजनीतिक नेता को अपने स्टेज पर लाके आउन नहीं सी दिता। सो इहो ही कारण सी कि वह अंदोलन जिहड़ा सफल होया। तुसीं कहा कि लोग जागरूक हो गए, लोग बहुत जागरूक ने। पंजाब का वोटर हुण स्वार्थ काम की समर्था कर रखता। साधु सिंह धर्मसोत जाता किसी दायरे के उत्थे जाके बैठ जाता है, साधारण उम्मीदवार बैठ जाता, वो सवाल पूछता। लोगों के वोटर एक जागरूकता तो जरूर आई है, कोई शक नहीं। पर इस सब के बावजूद राजनीतिक पार्टियां अपने पिछले कार्यशैलियों के आधार पर ही लोगों को वंडन की प्रवृत्ति के पे। पंजाब का वोटर, पंजाब के लोग हुण जागरूक ने, पूर्ण तौर पर जागरूक ने। वो कि भी उन्होंने ये नहीं मतलब कि चरणजीत सिंह चन्नी दलित वर्ग का आ गया, तो उन्होंने कहा था कि दलित वर्ग का जो मुख्यमंत्री आवांगा किसी के घर कच्चे नहीं रहेंगे। जे सुखबीर सिंह बादल आते हैं वो कहते अं ये कर देंगे। अरविंद भगवंत मान आता वो ये कहते हैं, कहने का अर्थ है कि जो मर्जी दावे या वादे किए जा। देखो लोगों के मन च इमरान जी की है ये संबंधी ना तो तुम दस सकते ना मैं दस सकता। हाँ, पंजाब का वोटर किस हद तक जागरूक होया इसका जरा पता है ये 10 मार्च को लगेगा कि वाकया ही लोग इन पार्टियों के गमराह सारिया पार्टियों के गमराह प्रचार के रुड़ गए जोकों ने अपनी समझ अपनी जागरूकता अपनी सोच के अनुसार लोगों ने वोट दे के अजिहा एक सिस्टम अजिहा एक निजाम सिरजन की कोशिश की जिहदे विच वाकया ही धर्म जात पात वर्ग वंड की कोई गल ना होवे। वाकया ही अजिहा समाज लोग जागरूक हुए ने। यह जागरूकता जिहड़ी है इतने स्टूडियो च बह के ना तुम कह सकते ना मैं कह सकना। हाँ, यह पता जरा 10 मार्च में जरूर लगेगा। पर इमरान जी ये गल जरूर आ, भाए श्रोमणी अकाली दल हो, भाए भारतीय जनता पार्टी हो, भाए आम आदमी पार्टी हो, चाहे कांग्रेस हो, हर पार्टी ने हर तरीके हर कार्ड खेडन का यतन करता। बिल्कुल, वो खेडते भी पे नहीं। पर इतने लोगों की वोटर की जिम्मेवारी बनती है कि सब तो सुचेत की नहीं रहना है। जी जी बिल्कुल। अणकी साहब, अज के प्रोग्राम दे विच तुसी कीमती समा दिता, तुहाडा बहुत बहुत धन्यवाद जी। बहुत बहुत शुक्रिया जी। सो यह सी प्रोफेसर मनजीत सिंह अणकी जी, जिन्हां दे वल्लों अज अजिहे मुद्दे दे उत्ते चर्चा की गई आ कि कांग्रेस दे वल्लों किहड़ा वड्डा दा खेडिया गया, ते नाल ही लोग जागरूक हो चुके ने। इस सवाल दे उत्ते उन्हां दे वल्लों यह कहा गया कि यह 10 मार्च नूं पता लगेगा कि आखिर लोग जागरूक हो चुके जां नहीं, क्योंकि जदों भी इलैक्शनां हुंदियां ने लोग भावें कि जिहड़ी पार्टी का विरोध करते हैं, पर कई बारी अजिहा हुंदा गल का शायद गुस्सा लगे कि जमीरां बिक जांदियां ने। एक दारू दियां बोतलां पिछे कुछ चंद पैसों के पिछे उही पार्टियां नूं वोट पा दिंदे ने जिन्हां पार्टियां का तुसीं विरोध करदे ने। अजिहा इस बार ना देखण नूं मिले, उम्मीद करदे हां। असीं वी तुहानूं इही गल कहिंदे हां कि वोट तुसीं पाओ, पर एक वोट पा के 5 साल दे लई तुसीं पछताओ ना, इस करके सोच समझ के वोट पायो। अज दे प्रोग्राम दे विच इन्ना ही, अगले प्रोग्राम च मिलदे हां। धन्यवाद।